हाँ जी, स्वागत है जी। इस क्लास दे विच आपां अज इस क्लास विच एक्सरसाइज 3.4 करांगे सैवंथ क्लास दी। तां की है जी, अपने कोल सैवंथ क्लास दी एक्सरसाइज 3.4 दे विच इहदे विच आपां गल करांगे कोई चीज़ निश्चित होण दी, कोई चीज़ असंभव होण दी, या कोई चीज़ बिल्कुल भी नहीं होण दी। मतलब कि सर्टन टू हैपन, इम्पोसीबल टू हैपन, मे हैपन, इहदा की मतलब हुंदा है, इस चीज़ नूं समझांगे। हुण देखो आपां सवालां तों ही समझांगे, ठीक है ना जी, क्योंकि इन्ना तो वधिया समझ आऊगा। तो उस तो बाद कुछ अपने को संभावना के क्वेश्चन ने जिन्हों आप बोल देंगे प्रोबेबिलिटी, ठीक है जी। प्रोबेबिलिटी दे आप कुछ क्वेश्चन करांगे भी किसी चीज़ की कितनी प्रोबेबिलिटी होंगी है, ठीक है जी। तो आप स्टार्ट करते हैं एक्सरसाइज 3.4। दसो कि हेठ लिखा विचों किसका निश्चित होना निश्चित है। कहिंदा इहदे विचों किहड़ी चीज़ निश्चित हो सकती है, किसका होना असंभव है, किसका होना निश्चित नहीं पर होने की संभावना है। तो देखो जी की होंगे, जिहड़ी चीज़ तो 100% होनी ही होनी है, जिहड़ी चीज़ निश्चित है उन्होंने की लिखते होंगे आप सर्टन टू हैपन, भी ये चीज़ तो होनी ही होनी है। सर्टन मीन होंगे श्योर, ये चीज़ होनी ही होनी है। तो किसका होना असंभव है, जिहड़ी चीज़ हो ही नहीं सकती, असंभव मतलब जो चीज़ संभव नहीं होंगी। तो किसका होना निश्चित नहीं पर होने की संभावना है, जिवें आप कह दें कि मीह पैण की संभावना हूँ, ठीक है ना, हो सकता शाम को मीह आ जाए, तो वह चीज़ की आ गई निश्चित नहीं हैगी बट होने की संभावना है। तो अपन कह सकते हैं मे हैपन, मतलब कि ये चीज़ हो सकती है, मे हैपन, ठीक है जी। तो हम अपने को कुछ क्वेश्चन दिते हुए हैं जी, इस दसना भी कि चीज़ निश्चित है, कि असंभव है, तो कि चीज़ जिंद संभावना है। तो पहला क्वेश्चन की है, मरुती कार 200 लोग बैठ सकते हैं। तो आप बिल्कुल आसानी न पता है जी, ये तो हुण सबनों पता कि 200 लोग नहीं बैठ सकते, तो यह चीज़ पॉसीबल नहीं है। तो आप इसनूं की लिखांगे, आप इसनूं लिखांगे जी आप असंभव, ठीक है जी। जे आप इंग्लिश लिखना हो इस चीज़ नूं आप लिख देंगे इम्पॉसीबल, ठीक है जी। अगे देखो जी, या आप इसमें थोड़ा जहाँ शॉर्ट भी कर सकते इस क्वेश्चन को, जे आप चलो कोई गल नहीं उरे ही करते। अगे देखो, तुसी कल नालों वड्डे हो, ये चीज़ तो होनी होनी है। जिन्नी उम्र अपनी कल सी, तो हुण अपनी उम्र की होगी थोड़ी जी बद गई, चाहे एक दिन बधी है, तो यह चीज़ तो निश्चित ही है। तो इनू की लिखांगे आप निश्चित, इस चीज़ में लिखा जाऊगा जी निश्चित। इनू आप इंग्लिश की बोल देंगे आप सर्टन टू हैपन, सर्टन टू हैपन, मतलब कि इस आप सामने लिख सकते हैं, ठीक है जी। एक सिक्के उछालन से की आएगा, की आऊगा, कहने चित्त आऊगा, मतलब कि हैड आऊगा। कहिंदा जे एक टॉइन नूं आपां कॉस टॉस करदे हाँ, मतलब उछालदे हाँ, तो की आऊगा, हैड आऊगा। तो यह चीज़ हैड आ भी सकता पर पक्का नहीं है, क्योंकि टेल भी तो आ सकता है। तो इस करके आप लिखांगे निश्चित नहीं पर होने की संभावना है, ये आजूगी निश्चित। नहीं पर होने की संभावना है, ठीक है जी। तो इस तरीके आप की लिखांगे मे हैपन, शायद ये चीज हो जाए, मे हैपन, ठीक है जी। अगे देखो जी फोर्थ, एक पासे सुटन से 8 आएगा, पासे में तो 6 अंक होंगे, 8 तो आ ही नहीं सकता, तो यह की हो गया असंभव, यू लिखांगे आप असंभव, इम्पॉसीबल। अगे आ गया कल बदलवाई होगी, कल बदलवाई हो भी सकती है, टुमारो विल बी ए क्लाउडी डे, कहना टुमारो की है क्लाउडी डे है, तो यह चीज़ हो भी सकती है, नहीं भी हो सकती। तो आप की लिखांगे निश्चित नहीं पर होने की संभावना है, यही आंसर आ चुका उपर वाला, तुम इतने लिख दोगे, ठीक है जी। तो आप लिख दें निश्चित नहीं पर होने की संभावना है।
अगे देखो जी, छेवां भारत अगली टैसट लड़ी जीतेगा, ये भी निश्चित नहीं हैगी पर होने की संभावना है। देखिए जी, अगली ट्रैफिक लाइट हरी दिखेगी, हो सकता है लाल होवे, हो सकता है हरी ना हो, हरी हो भी सकती है, तो ये भी की आ जाऊंगी निश्चित नहीं पर होने की संभावना है। तो अगे देखो जी, आप इंग्लिश भी आंसर लिख दिए, मे सर्टन, ठीक है, लास्ट वाले तीनों की आए थे मे सर्टन, मतलब पक्का नहीं हैगा कि होने की संभावना है। मे मतलब होता शायद, सर्टन मतलब किसी चीज़ का होना, शायद ये चीज़ हो सकती है। अगे देखो जी, क्वेश्चन नंबर टू, देखो जी हम क्वेश्चन नंबर टू च की है, किसी डब्बे में छे बंटे हैं, इन्हों में एक तो छे संख्या अंकित हैं, छे मार्बल ने बॉक्स के उन्होंने उपर नंबर लगे हैं एक तो छे, तो कहना संख्या पांच वाले बंटे को कढ़न की संभावना की है। देखो जी, संभावना की होंगी है, सब तो पहले तो यह आप फॉर्मूला लिखा, संभावना नीचे आऊगी कुल परिणामों की गिनती, उपर आऊगी तो संभावना का मतलब की होया जी। इहदा फॉर्मूला होंदा अनुकूल परिणामा की गिनती, अनुकूल परिणामा की गिनती डिवाइड बाय कुल परिणामों की गिनती। तब इंग्लिश की लिखांगे, नंबर ऑफ फेवरेबल केसेस नंबर ऑफ फेवरेबल इवेंट लिख सकते हैं आप, या ते डिवाइड किया जाएगा टोटल इवेंट। तो देखो जी किवें करना है इन्हां क्वेश्चनां नूं, हुण देखो की है अपने कोले, एक डब्बे विच छे बंटे ने जिन्हां तो एक तो छे संख्यावां अंकित हन, हुण एक तो छे संख्यावां लिखियां होईयां ने, हुण जदों आपां मार्बल चक्कांगे, ठीक है, तो संख्या पंज वाले बंटे नूं कढ़न की संभावना की है, वट इज़ द प्रोबेबिलिटी ऑफ ड्राइंग ए मार्बल विद नंबर फाइव। तो संभावना की बोल दें आप इंग्लिश दे विच प्रोबेबिलिटी, तो कहना जिसे पंज आए उसकी संभावना की है, तो जिहड़ा जिहड़ी चीज़ पंज आनी है तो उन्होंने मैं की बोलूँगा अनुकूल परिणाम, फेवरेबल इवेंट, जिहड़े आपां नूं इवेंट चाहिए, ठीक है ना। तो हम मैनू की है की आ जाए, मेरा इवेंट की हैगा पंज आ जाए, तो जिहड़े विच छे मार्बल ने, जिवें मान लो एक नंबर दो तीन चार पंज छे आ मार्बल ने छे, तो मैं इहदे विचों ये डब्बे च बंद ने, जो मैं एक विचों हाथ पा के कढ़ूंगा बाहर, तो की ते मेरे वास्ते किन्ने मार्बल कंबदे ने, सिर्फ एक मार्बल, मतलब कि मेरे वास्ते अनुकूल परिणामों की गिनती किन्नी होगी, एक होगी, ठीक है जी। तो भाग पहले का आंसर की लिखांगे आपां, संभावना की आ जाऊगी अपने कोले, संभावना मतलब प्रोबेबिलिटी की आ जाऊ अपने को फस्ट पार्ट की, जिहड़े आपां की देखने अनुकूल परिणामों की गिनती एक, तो कुल किन्ने परिणाम हो सकते हैं, हो सकता एक आ जाए, हो सकता दो आ जाए, हो सकता तीन आ जाए, हो सकता चार, हो सकता पांच या हो सकता छे आ जाए, तो कुल वेले वास्ते छे परिणाम आ सकते हैं, बट आपां नूं कि कौन सा परिणाम चाहिए, एक ही परिणाम चाहिए जिहड़ा की है पांच है,
ਤਾਂ ਪੰਜ ਛੇ ਪਰਿਣਾਮਾਂ ਵਿੱਚੋਂ ਆਪਾਂ ਨੂੰ ਇੱਕ ਪਰਿਣਾਮ ਆਪਣੇ ਕੋਲ ਕੀ ਹੈ ਫੇਵਰੇਬਲ ਹੈ, ਅਨੁਕੂਲ ਹੈ, ਤਾਂ 1/6 ਆਪਣੇ ਕੋਲ ਕੀ ਆ ਜਾਊਗਾ ਆਨਸਰ, ਕਿਉਂਕਿ ਕੁੱਲ ਪਰਿਣਾਮਾਂ ਦੀ ਗਿਣਤੀ ਹੈ 6 ਤੇ ਜਿਹੜਾ ਪਰਿਣਾਮ ਆਪਣੇ ਅਨੁਕੂਲ ਹੈ ਉਹ ਕਿਹੜਾ ਹੈਗਾ 1, ਮਤਲਬ ਕਿ 5 ਆਉਣ ਵਾਲਾ ਇਵੈਂਟ, ਤਾਂ 1/6 ਕੀ ਆ ਜਾਊਗਾ ਆਨਸਰ। ਤੁਸੀਂ ਕਾਪੀ ਦੇ ਪਹਿਲਾਂ ਸੰਭਾਵਨਾ ਲਿਖ ਕੇ ਲਿਖਣਾ ਫਾਰਮੂਲਾ, ਫਿਰ ਲਿਖੋਗੇ 1/6। ਹੁਣ ਦੂਜਾ ਪਾਰਟ ਦੇਖੋ ਇਹਦਾ, ਸੰਖਿਆ 2 ਵਾਲੇ ਬੰਟੇ ਨੂੰ ਕੱਢਣ ਦੀ ਸੰਭਾਵਨਾ ਕੀ ਹੈ, ਤਾਂ ਪ੍ਰੋਬੈਬਿਲਿਟੀ ਲਿਖਣਾ ਆਪਾਂ ਨੇ, ਪ੍ਰੋਬੈਬਿਲਿਟੀ ਆਫ ਗੈਟਿੰਗ 2 2 ਆਉਣ ਦੀ ਸੰਭਾਵਨਾ ਕਿੰਨੀ ਹੈ। ਤਾਂ ਹੁਣ 2 ਵਾਲੇ ਕਿੰਨੇ ਮਾਰਬਲ ਨੇ, ਇਹਦੇ ਵਿੱਚ ਇੱਕੋ ਹੀ ਹੈ, ਤਾਂ ਆਪਣੇ ਵਾਸਤੇ ਕਿੰਨੇ ਮਾਰਬਲ ਕੰਮਦੇ ਨੇ, ਸਿਰਫ 1 ਮਾਰਬਲ ਕੰਮਦਾ ਹੈ। ਕੁੱਲ ਮਾਰਬਲ ਕਿੰਨੇ ਨੇ, 6 ਨੇ, ਤਾਂ 1/6 ਆਪਣੇ ਕੋਲ ਕੀ ਆ ਜਾਊਗਾ ਆਂਸਰ। ਇਹ ਸੀ ਸਵਾਲ ਨੰਬਰ 2। ਅੱਗੇ ਕਰਾਂਗੇ ਜੀ ਆਪਾਂ ਕੁਐਸਚਨ ਨੰਬਰ 3। ਤਾਂ ਕੁਐਸਚਨ ਨੰਬਰ 3 ਦੇ ਵਿੱਚ ਕੀ ਹੈ, 2 ਟੀਮਾਂ ਏ ਅਤੇ ਬੀ ਹਨ, ਇਹ ਫੈਸਲਾ ਕਰਨ ਲਈ ਕਿ ਕਿਹੜੀ ਟੀਮ ਖੇਡ ਸ਼ੁਰੂ ਕਰੇਗੀ, ਸਿੱਕਿਆ ਉਛਾਲਿਆ ਜਾਂਦਾ ਹੈ, ਕੀ ਸੰਭਾਵਨਾ ਹੈ ਕਿ ਟੀਮ ਏ ਸ਼ੁਰੂਆਤ ਕਰੂਗੀ। ਤਾਂ ਹੁਣ ਦੇਖੋ ਜੀ, 2 ਟੀਮਸ ਨੇ ਏ ਅਤੇ ਬੀ। ਹੁਣ ਸਿੱਕੇ ਦੇ, ਇੱਕ ਸਿੱਕੇ ਦੇ 2 ਪਾਸੇ ਹੁੰਦੇ ਨੇ ਗੇ, ਇੱਕ ਹੁੰਦਾ ਹੈੱਡ ਅਤੇ ਇੱਕ ਹੁੰਦਾ ਟੇਲ, ਚਿੱਤ ਅਤੇ ਪੱਟ ਬੋਲਦੇ ਪੰਜਾਬੀ ਦੇ ਵਿੱਚ। ਤਾਂ ਹੁਣ ਮੰਨ ਲਓ ਟੀਮ ਏ ਨੇ ਹੈੱਡ ਬੋਲਤਾ, ਤਾਂ ਹੁਣ ਹੈੱਡ ਆਉਣ ਦੀ ਸੰਭਾਵਨਾ ਕੀ ਹੋਊਗੀ, ਹੋ ਸਕਦਾ ਟੇਲ ਆਵੇ, ਹੋ ਸਕਦਾ ਹੈੱਡ ਆਵੇ। ਤਾਂ ਕੁੱਲ ਪਰਿਣਾਮ ਕਿੰਨੇ ਨੇ ਕਿ 2, ਅਤੇ ਫੇਵਰੇਬਲ ਪਰਿਣਾਮ ਕਿਹੜਾ ਹੈਗਾ ਜਿਹੜਾ ਟੀਮ ਏ ਵਾਸਤੇ, ਮੰਨ ਲਓ ਟੀਮ ਏ ਨੇ ਹੈੱਡ ਬੋਲਿਆ, ਤਾਂ ਹੈੱਡ ਕੀ ਹੋ ਜਾਊਗਾ ਫੇਵਰੇਬਲ ਇਵੈਂਟ। ਤਾਂ ਆਪਾਂ ਹੁਣ ਇਹਦਾ ਪਹਿਲਾਂ ਕੀ ਲਿਖਾਂਗੇ, ਫਾਰਮੂਲਾ ਸੰਭਾਵਨਾ ਦਾ। ਸੰਭਾਵਨਾ ਦਾ ਫਾਰਮੂਲਾ ਲਿਖਣਾ ਜ਼ਰੂਰੀ ਹੈ, ਦੁਬਾਰੇ ਸੁਣੋ ਜੀ ਕੀ ਹੁੰਦਾ, ਅਨੁਕੂਲ ਪਰਿਣਾਮਾਂ ਦੀ ਗਿਣਤੀ, ਨੀਚੇ ਆ ਜਾਊਗਾ ਕੁੱਲ ਪਰਿਣਾਮ, ਇੱਧਰ ਆ ਜਾਊਗਾ ਪ੍ਰੋਬੈਬਿਲਿਟੀ ਇਕੁਅਲ ਟੂ ਅਨੁਕੂਲ ਪਰਿਣਾਮ, ਇਹਨੂੰ ਲਿਖਾਂਗੇ ਆਪਾਂ ਫੇਵਰੇਬਲ ਇਵੈਂਟ, ਨੀਚੇ ਆ ਜਾਊਗਾ ਟੋਟਲ ਇਵੈਂਟ। ਤਾਂ ਕਿਵੇਂ ਲਿਖਾਂਗੇ, ਅਨੁਕੂਲ ਪਰਿਣਾਮਾਂ ਦੀ ਗਿਣਤੀ ਕਿੰਨੀ ਹੈ ਜੀ ਆਪਣੇ ਕੋਲ, 2, ਸੋਰੀ 1। ਮੰਨ ਲਓ ਟੀਮ ਏ ਨੇ ਹੈੱਡ ਬੋਲਤਾ, ਠੀਕ ਹੈ ਜੀ, ਤਾਂ 1 ਪਰਿਣਾਮ ਆਪਣੇ ਕੋਲ ਫੇਵਰੇਬਲ ਹੈ, ਅਤੇ ਕੁੱਲ ਪਰਿਣਾਮ ਕਿੰਨੇ ਨੇ ਹੈੱਡ ਜਾਂ ਟੇਕ, ਤਾਂ ਕੁੱਲ ਪਰਿਣਾਮ ਕਿੰਨੇ ਹੋ ਗਏ, 2, ਤਾਂ ਆਨਸਰ ਕਿੰਨਾ ਆ ਜਾਊਗਾ 1/2, ਠੀਕ ਹੈ ਜੀ, 1/2 ਕੀ ਹੈ ਆਪਣੇ ਕੋਲ ਆਨਸਰ। ਅੱਗੇ ਦੇਖੋ ਜੀ ਕੁਐਸਚਨ ਨੰਬਰ 4। ਇੱਕ ਥੈਲੇ ਵਿੱਚ 7 ਲਾਲ ਅਤੇ 3 ਲਾਲ ਅਤੇ 7 ਹਰੀਆਂ ਗੇਂਦਾਂ ਨੇ, ਬਿਨਾਂ ਦੇਖੇ ਥੈਲੇ 'ਚ ਗੇਂਦ ਕੱਢੀ ਜਾਂਦੀ ਹੈ, ਸੰਭਾਵਨਾ ਪਤਾ ਕਰੋ ਕੱਢੀ ਹੋਈ ਗੇਂਦ ਕੀ ਹੋਵੇ, ਲਾਲ ਹੋਵੇ ਜਾਂ ਫਿਰ ਹਰੀ ਹੋਵੇ। ਠੀਕ ਹੈ ਜੀ, ਦੋ ਪਾਰਟ ਨੇ ਆਪਣੇ ਕੋਲ, ਦੋਨਾਂ ਪਾਰਟਾਂ ਦੇ ਆਪਾਂ ਨੇ ਹੱਲ ਕਰਨਾ ਜੀ। ਤਾਂ ਆਪਣੇ ਕੋਲ ਫਾਰਮੂਲਾ ਦੁਬਾਰੇ ਸੇਮ ਇਹੀ ਆ ਜਾਊਗਾ, ਤਾਂ ਫਾਰਮੂਲਾ ਆਪਣੇ ਕੋਲ ਸੇਮ ਦੁਬਾਰਾ ਇਹੀ ਆਪਾਂ ਲਿਖ ਲਿਆ, ਸੰਭਾਵਨਾ ਕੀ ਹੁੰਦੀ ਹੈ ਆਪਣੇ ਕੋਲ, ਅਨੁਕੂਲ ਪਰਿਣਾਮਾਂ ਦੀ ਗਿਣਤੀ ਵਟੇ ਕੁੱਲ ਪਰਿਣਾਮ। ਸੇਮ ਆਪਾਂ ਜਿਹੜਾ ਫਾਰਮੂਲਾ ਆਪਾਂ ਇੰਗਲਿਸ਼ ਵਾਲਾ ਲਿਖ ਲਾਂਗੇ, ਪ੍ਰੋਬੈਬਿਲਿਟੀ ਕੀ ਹੁੰਦੀ ਹੈ ਆਪਣੇ ਕੋਲ, ਫੇਵਰੇਬਲ ਇਵੈਂਟ ਵਟੇ ਟੋਟਲ ਇਵੈਂਟ। ਤਾਂ ਆਪਣੇ ਕੋਲ ਇਹ ਫਾਰਮੂਲਾ ਵੀ ਆਪਾਂ ਉਰੇ ਲਿਖ ਲਿਆ, ਠੀਕ ਹੈ ਜੀ। ਤਾਂ ਹੁਣ ਆਪਣੇ ਕੋਲ ਸਵਾਲ ਕੀ ਹੈਗਾ, ਦੇਖੋ ਜੀ ਕੀ ਕਿਵੇਂ ਕਰਾਂਗੇ ਆਪਾਂ ਸੰਭਾਵਨਾ, ਪਹਿਲਾ ਪਾਠ ਕਰਾਂਗੇ ਜੀ ਆਪਾਂ, ਕੀ ਹੈ ਜੀ ਆਪਣੇ ਕੋਲ 3 ਗੇਂਦਾਂ ਤਾਂ ਲਾਲ ਨੇ, 7 ਗੇਂਦਾਂ ਕੀ ਨੇ ਹਰੀਆਂ, ਤਾਂ ਪਹਿਲੀ ਗੇਂਦ ਲਾਲ ਹੋਵੇ ਤਾਂ ਹੁਣ ਆਪਣੇ ਕੋਲ ਆਪਾਂ ਨੇ ਲਾਲ ਗੇਂਦ ਪ੍ਰਾਪਤ ਕਰਨ ਦੀ ਸੰਭਾਵਨਾ ਕੀ ਹੋਊਗੀ, ਇਹਨੂੰ ਲਿਖਾਂਗੇ ਉਰੇ ਪੀ, ਨਾਲ ਲਿਖਾਂਗੇ ਆਪਾਂ ਲਾਲ, ਪੀ ਮਤਲਬ ਹੁੰਦਾ ਪ੍ਰੋਬੈਬਿਲਿਟੀ, ਠੀਕ ਹੈ ਜੀ, ਲਾਲ ਗੇਂਦ ਪ੍ਰਾਪਤ ਕਰਨ ਦੀ ਸੰਭਾਵਨਾ। ਤਾਂ ਕਿੰਨੀਆਂ ਗੇਂਦਾਂ, ਮੰਨ ਲਓ ਡੱਬੇ ਦੇ ਵਿੱਚ 10 ਗੇਂਦਾਂ ਨੇ, ਤਾਂ ਆਪਣੇ ਕਿੰਨੀਆਂ ਗੇਂਦਾਂ ਕੰਮਦੀਆਂ ਨੇ, ਆਪਣੇ ਸਿਰਫ ਕੀ ਹੈ 3 ਗੇਂਦਾਂ ਕੰਮਦੀਆਂ ਨੇ, ਤਾਂ ਆਪਣੇ
ਪਹਿਲਾਂ ਕੀ ਆ ਅਨੁਕੂਲ ਪ੍ਰਣਾਵਾਂ ਦੀ ਗਿਣਤੀ, ਜਿਹੜੇ ਪ੍ਰਣਾਮ ਆਪਣੇ ਅਨੁਕੂਲ ਨੇ ਤਾਂ ਕਿੰਨੀਆਂ ਗੇਂਦਾਂ ਨੇ ਆਪਣੇ ਕੰਮ ਦੀਆਂ? ਤਿੰਨ। ਕੁੱਲ ਗੇਂਦਾਂ ਕਿੰਨੀਆਂ ਨੇ? 10। ਕੁੱਲ ਪ੍ਰਣਾਮ ਕਿੰਨੇ ਨੇ? 10। ਦੇਖੋ, ਕਿਉਂਕਿ ਜਦੋਂ ਆਪਾਂ ਡੱਬੇ 'ਚੋਂ ਬੋਲ ਕੱਢਾਂਗੇ ਤਾਂ ਹੋ ਸਕਦਾ ਪਹਿਲੀ ਗੇਂਦ ਹਰੀ ਹੋਵੇ, ਫਿਰ ਅਗਲੀ ਹਰੀ ਹੋਵੇ, ਠੀਕ ਹੈ, ਤਾਂ ਹੋ ਸਕਦਾ ਲਾਲ ਹੋਵੇ। ਤਾਂ ਆਪਣੇ ਸਿਰਫ ਕੰਮ ਦੀਆਂ ਗੇਂਦਾਂ ਕਿੰਨੀਆਂ ਨੇ? 3 ਨੇ। ਕੁੱਲ ਕਿੰਨੀਆਂ ਗੇਂਦਾਂ ਨੇ? 10। ਤਾਂ 3/10 ਇਹਦਾ ਕੀ ਆਜੂਗਾ? ਆਂਸਰ ਆਜੂਗਾ। ਹੁਣ ਕਰਾਂਗੇ ਜੀ ਆਪਾਂ ਦੂਜਾ ਸਵਾਲ। ਪ੍ਰੋਬੇਬਿਲਟੀ ਪਤਾ ਕਰਨੀ ਹੈ ਆਪਾਂ ਹਰੀ ਗੇਂਦ ਦੀ, ਗ੍ਰੀਨ। ਤਾਂ ਕੁੱਲ ਹਰੀਆਂ ਗੇਂਦਾਂ ਕਿੰਨੀਆਂ ਨੇ? 7। ਮਤਲਬ ਅਨੁਕੂਲ ਪ੍ਰਣਾਮਾਂ ਦੀ ਗਿਣਤੀ ਕਿੰਨੀ ਹੋ ਗਈ? 7। ਕੁੱਲ ਪ੍ਰਣਾਮ ਕਿੰਨੇ ਹੋ ਗਏ? 10। 7/10 ਕੀ ਆਜੂਗਾ? ਆਂਸਰ ਆਜੂਗਾ। ਠੀਕ ਹੈ ਜੀ, ਇਹ ਸੀ ਆਪਣਾ ਸਵਾਲ ਨੰਬਰ 4। ਅੱਗੇ ਕਰਾਂਗੇ ਜੀ ਆਪਾਂ ਸਵਾਲ ਨੰਬਰ 5, ਜਿਹੜੇ ਕਿ ਮਲਟੀਪਲ ਚੋਇਸ ਕੁਐਸਚਨ ਨੇ। ਦੇਖੋ ਕੀ ਹੈ, ਕਿਸੇ ਅਸੰਭਵ ਘਟਨਾ ਦੀ ਸੰਭਾਵਨਾ ਕਿੰਨੀ ਹੈ? ਜਿਹੜੀ ਚੀਜ਼ ਹੋ ਹੀ ਨਹੀਂ ਸਕਦੀ। ਮਤਲਬ ਕਿ ਜੇ ਮੈਂ ਤੁਹਾਨੂੰ ਕਹਿ ਦਾਂ ਵੀ ਡੱਬੇ ਦੇ ਵਿੱਚ ਜੀ 5 ਗੇਂਦਾਂ ਹਰੀਆਂ ਨੇ, ਮਤਲਬ 5 ਗੇਂਦਾਂ ਗ੍ਰੀਨ ਨੇ, ਅਤੇ 4 ਗੇਂਦਾਂ ਕਿਹੜੀਆਂ ਨੇ? ਰੈੱਡ। ਇੱਕ ਡੱਬੇ 'ਚ ਮੈਂ ਤੁਹਾਨੂੰ ਕਹਿ ਦਾਂ ਵੀ ਇਹਦੇ ਵਿੱਚੋਂ ਵਾਈਟ ਬਾਲ ਕੱਢੋ, ਇੱਕ ਸਫੇਦ ਗੇਂਦ ਕੱਢੋ। ਤੁਸੀਂ ਕਹੋਗੇ ਸਫੇਦ ਗੇਂਦ ਤਾਂ ਹੈ ਨਹੀਂ, ਤਾਂ ਆਪਣੇ ਕੋਲ ਪ੍ਰੋਬੇਬਿਲਟੀ ਦੇ ਫਾਰਮੂਲੇ ਦੇ ਮੁਤਾਬਕ ਜਿਹੜੇ ਪ੍ਰਣਾਮ ਆਪਣੇ ਅਨੁਕੂਲ ਨੇ ਇਹ 'ਚ ਸਫੇਦ ਗੇਂਦ ਪਤਾ ਕਰਨੀ ਹੈ ਆਪਾਂ ਨੇ, ਤਾਂ ਹੈ ਹੀ ਨਹੀਂ, 0 ਹੈ। ਕੁੱਲ ਗੇਂਦਾਂ 9 ਨੇ ਤਾਂ ਉਹਦੀ ਸੰਭਾਵਨਾ ਵੀ ਕੀ ਹੋ ਗਈ? 0। ਤਾਂ ਜਿਹੜੀ ਚੀਜ਼ ਹੋ ਹੀ ਨਹੀਂ ਸਕਦੀ, ਹੁਣ ਲਾਲ ਅਤੇ ਹਰੀਆਂ ਗੇਂਦਾਂ 'ਚ ਸਫੇਦ ਗੇਂਦ ਨਿਕਲ ਨਹੀਂ ਸਕਦੀ, ਤਾਂ ਇਹ ਚੀਜ਼ ਕੀ ਹੋ ਗਈ ਆਪਣੇ ਕੋਲ? ਸੰਭਾਵਨਾ ਕੀ ਆਜੂਗੀ ਇਹਦੀ? 0। ਠੀਕ ਹੈ ਜੀ, ਤਾਂ ਪ੍ਰੋਬੇਬਿਲਟੀ ਆਫ ਇੰਪੋਸੀਬਲ ਇਵੈਂਟ ਇਜ਼ 0। ਜਿਹੜੀ ਚੀਜ਼ ਹੋ ਹੀ ਨਹੀਂ ਸਕਦੀ ਉਹਦੀ ਸੰਭਾਵਨਾ ਵੀ ਕੀ ਹੋਊਗੀ? ਅੱਗੇ ਜੀ 6ਵਾਂ ਸਵਾਲ ਕੀ ਹੈ ਜੀ ਆਪਣੇ ਕੋਲ, ਗਰਲ ਸ਼ਬਦ ਦੇ ਅੱਖਰਾਂ ਵਿੱਚੋਂ ਜੀ ਅੱਖਰ ਚੁਣੇ ਜਾਣ ਦੀ ਸੰਭਾਵਨਾ ਕਿੰਨੀ ਹੈ? ਦੇਖੋ ਜੀ, 4 ਅੱਖਰ ਨੇ, ਤਾਂ ਇਹਦੇ ਵਿੱਚੋਂ ਆਪਾਂ ਨੇ ਜੀ ਚੁਣਨਾ ਹੈਗਾ, ਤਾਂ ਆਪਣੇ ਜਿਹੜਾ ਅੱਖਰ ਕੰਮ ਦਾ ਉਹ ਕਿੰਨੇ ਨੇ? 1 ਅੱਖਰ ਹੈ, ਅਤੇ ਕੁੱਲ ਅੱਖਰ ਕਿੰਨੇ ਨੇ? 4। ਤਾਂ ਪ੍ਰੋਬੇਬਿਲਟੀ ਕਿੰਨੀ ਹੋ ਗਈ ਜੀ ਅੱਖਰ ਚੁਣੇ ਜਾਣ ਦੀ? 1/4। ਠੀਕ ਹੈ ਜੀ, ਤਾਂ 1/4 ਆਪਣੇ ਕੋਲ ਕੀ ਆ ਜਾਊਗਾ? ਆਨਸਰ। ਠੀਕ ਹੈ ਜੀ, ਐਵੇਂ ਆਪਾਂ ਇੰਗਲਿਸ਼ 'ਚ ਪੜ੍ਹਦੇ ਹਾਂ, ਤਾਂ ਪ੍ਰੋਬੇਬਿਲਟੀ ਆਫ ਸਿਲੈਕਟਿੰਗ ਲੈਟਰ ਜੀ, ਆਪਾਂ ਨੇ ਜੀ ਲੈਟਰ ਸਿਲੈਕਟ ਕਰਨਾ ਗਰਲ ਵਿੱਚੋਂ ਦੀ ਸੰਭਾਵਨਾ ਕਿੰਨੀ ਹੈਗੀ? 1/4। ਇੱਕ ਪਾਸੇ ਨੂੰ ਸੁੱਟਣ 'ਤੇ, ਇੱਕ ਪਾਸਾ ਸੁੱਟਦਾ ਆਪਾਂ ਨੇ ਸੰਖਿਆ 4 ਪ੍ਰਾਪਤ ਕਰਨ ਦੀ ਸੰਭਾਵਨਾ ਕਿੰਨੀ ਹੈ? ਹੁਣ ਦੇਖੋ ਜੀ, ਪਾਸੇ ਦੇ 6 ਅੰਕ ਹੁੰਦੇ ਨੇ, 1, 2, 3, 4, 5, 6। ਹੁਣ ਹੋ ਜ਼ਿਆਦਾ ਹੋ ਸਕਦਾ 1 ਆਵੇ, ਜਾਂ ਹੋ ਸਕਦਾ 2 ਆਵੇ, ਜਾਂ ਹੋ ਸਕਦਾ 3 ਆਵੇ, ਜਾਂ 4 ਆਵੇ, ਜਾਂ 5 ਆਵੇ, ਜਾਂ 6 ਆਵੇ। ਤਾਂ ਕੁੱਲ ਪ੍ਰਣਾਮ ਕਿੰਨੇ ਹੋ ਸਕਦੇ ਨੇ ਮੇਰੇ? 6 ਹੋ ਸਕਦੇ ਨੇ। ਤਾਂ ਆਪਾਂ ਨੂੰ ਚਾਹੀਦਾ ਕਿੰਨਾ? 4। 4 ਕਿੰਨੀ ਵਾਰੀ? 1 ਵਾਰੀ। ਤਾਂ 1 ਪ੍ਰਣਾਮ ਆਪਣੇ ਕੀ ਅਨੁਕੂਲ ਹੈ, ਫੇਵਰੇਬਲ ਹੈ, ਤਾਂ ਇਹਦਾ ਆਂਸਰ ਕੀ ਆਜੂਗਾ? 1/6। ਆਪਸ਼ਨ ਕਿਹੜੀ ਹੈ ਜੀ? ਇਹ ਡੀ। ਠੀਕ ਹੈ ਜੀ, ਵੈਨ ਏ ਡਾਈ ਇਜ਼ ਥਰੋਨ ਤਾਂ ਪ੍ਰੋਬੇਬਿਲਟੀ ਆਫ ਗੈਟਿੰਗ ਨੰਬਰ 4 ਇਜ਼ 1/6। ਅੱਗੇ 8ਵਾਂ ਸਵਾਲ, ਇੱਕ ਥੈਲੇ ਵਿੱਚ 5 ਗੇਂਦਾਂ ਚਿੱਟੀਆਂ ਨੇ, 10 ਗੇਂਦਾਂ ਕਾਲੀਆਂ ਨੇ। ਠੀਕ ਹੈ ਜੀ, ਇਹ ਬੈਗ ਕੰਟੇਨਸ 5 ਵਾਈਟ ਬੋਲਸ, 10 ਬਲੈਕ ਬੋਲਸ। ਥੈਲੇ ਵਿੱਚੋਂ ਚਿੱਟੀ ਗੇਂਦ ਨਿਕਲਣ ਦੀ ਸੰਭਾਵਨਾ ਕੀ ਹੈ? ਤਾਂ ਪ੍ਰੋਬੇਬਿਲਟੀ ਆਫ ਡਰਾਇੰਗ ਏ ਵਾਈਟ ਬੋਲ ਫਰੋਮ ਦਾ ਬੈਗ, ਕਹਿੰਦਾ ਥੈਲੇ 'ਚੋਂ ਚਿੱਟੀ ਗੇਂਦ ਨਿਕਲਣ ਦੀ ਸੰਭਾਵਨਾ ਕਿੰਨੀ ਹੈ? ਕੁੱਲ ਗੇਂਦਾਂ ਕਿੰਨੀਆਂ ਥੈਲੇ ਦੇ ਵਿੱਚ? 15 ਗੇਂਦਾਂ। ਠੀਕ ਹੈ ਜੀ, ਕੁੱਲ ਗੇਂਦਾਂ ਕਿੰਨੀਆਂ ਨੇ? 15। ਤਾਂ ਆਪਣੇ ਕੰਮ ਦੀਆਂ ਗੇਂਦਾਂ ਕਿ ਆਪਾਂ ਕਿਹੜੀ ਗੇਂਦ ਕੱਢਣੀ ਹੈ? ਚਿੱਟੀ ਗੇਂਦ। ਤਾਂ ਚਿੱਟੀ ਗੇਂਦ ਆਪਣੇ ਕੰਮ ਦੀ ਹੋ ਗਈ, ਐਂ ਮੰਨ ਲਓ। ਤਾਂ ਆਪਣੇ ਜਿਹੜੇ ਪ੍ਰਣਾਮ ਅਨੁਕੂਲ ਨੇ ਉਹ ਕਿੰਨੇ ਆਣ? 5 ਪ੍ਰਣਾਮ ਨੇ, ਤਾਂ 5/15 ਆਪਣੇ ਕੋਲ ਕੀ ਆ ਜਾਊਗਾ ਆਂਸਰ? ਮਤਲਬ ਕਿ ਆਪਸ਼ਨ ਬੀ। ਸਾਨੂੰ ਇਹੀ ਆਪਸ਼ਨ 1/3 ਦੀ ਫੋਰਮ 'ਚ ਵੀ ਦਿੱਤੀ ਜਾ ਸਕਦੀ ਹੈ, ਕਿਉਂਕਿ 5 × 5 × 5 = 15, 1/3 ਆਂਸਰ ਵੀ ਇਹਦਾ ਬਣਦਾ ਹੈ। ਠੀਕ ਹੈ, ਬਟ ਉਰੇ ਆਪਸ਼ਨ 'ਚ ਹੈ ਨਹੀਂ, ਇਸ ਕਰਕੇ ਆਪਾਂ ਆਪਸ਼ਨ 2 ਆਪਣੇ ਕੋਲ ਕੀ ਹੈ? ਸਹੀ ਆਂਸਰ। ਠੀਕ ਹੈ ਜੀ, ਤਾਂ ਇਸ ਤਰੀਕੇ ਨਾਲ ਆਪਣੇ ਕੋਲ ਜਿਹੜੇ ਆਪਾਂ ਇਹ ਸਮ ਕੀਤੇ ਨੇ ਹੈਗੇ, ਇਹ ਆਪਣੇ ਕੋਲ ਐਕਸਰਸਾਈਜ਼ 3.4 ਕੰਪਲੀਟ ਹੋ ਗਈ। ਤਾਂ ਇਹਦੇ ਨਾਲ ਆਪਣਾ ਚੈਪਟਰ ਨੰਬਰ 3 ਪੂਰਾ ਕੰਪਲੀਟ ਹੋ ਗਿਆ। ਵੀਡੀਓ ਦੇਖ ਕੇ ਵਾਰ ਵਾਰ ਇਹਨਾਂ ਨੂੰ ਸਮਝੋ ਅਤੇ ਕਾਪੀਆਂ 'ਤੇ ਕਰੋ ਸਵਾਲਾਂ ਨੂੰ। ਠੀਕ ਹੈ ਜੀ, ਥੈਂਕ ਯੂ।